बहुत ही प्यारे विद्यार्थियों, पंजाबी स्टडी पॉइंट ते एक बार तुहाडा फिर स्वागत। मैं अमरजीत कौर, रिटायर्ड लैक्चर, तुहाडे नाल एक नवी वीडियो शेयर करन जा रही हाँ। जेकर वीडियो चंगी लगे तो लाइक शेयर अते कमेंट करना अते सबसक्राइब करन दी कोशिश भी करना। अज दी वीडियो दा विषय है अखौतां। अखौतां जो कि प्लस टू दे सिलेबस विच भी है, यह बहुत सारे जिहड़ा है कंपीटीशन्स दे टेस्ट दे विच भी इहदे बारे आउंदा है। तो अखौतां नूं कहावतां जां अखाण भी कहा जाता है, जो कि बोलचाल दी भाषा दे विच वरते गए शब्द हुंदे ने, सेंटेंस हुंदे ने, वाक हुंदे ने, जो कि डूंगी सियाणप दा नतीजा हुंदा। असी पहला ही गल कर चुकी है कि यह लोक साहित्य का एक भाग है। पहला गल की सी कि लोक साहित्य के दो भाग होंगे ने, काव्य रूप अते वार्तिक रूप। काव्य रूप दे विच सुहाग, घोड़ियाँ, सिठणियाँ, टप्पे, ढोले, माहिए, लंबियां बोलियां आदि होंदियां ने, अते वार्तिक दे विच साखियां, बातां, परिकथावां, दंत कथावां अते अखौतां होंदियां ने। तो अखातों ने असं ये कह सकते हैं कि साढ़े पुराने बुजुर्गों का पीढ़ी दर पीढ़ी उन्हों का जो अनुभव सीगा, चाहे वह आर्थिक खेत्र विच होवे, चाहे वह समाजिक खेत्र विच होवे, चाहे वह राजनीतिक खेत्र विच होवे, चाहे वह धार्मिक खेत्र विच होवे, इन्हां खेत्रां दे विच उन्हां ने वक्खो वक्खरे अनुभव सन। अते उन्हां नूं किसे साहित्यक कणी वाले व्यक्ति ने उन्हां अनुभवां नूं एक जिहड़ा हैगा माला विच परो के पेश कीता। पर बाद विच उन्हां द्वारा की कहे गए कथन इन्ने कु जिहड़े हैगे ने लोकां दी जबान ते चढ़ गए कि वह लोक धारा दा रूप प्रग्रहण कर गए, अते उन्हां दा रचनहारा किधरे गायब हो गया, बिल्कुल उस तरह जिवें लोक गीतां दा रचनहारा गायब हो गया। तो इन्हां अखौतां दे विच कुजे विच समुंदर बंद किया हुंदा है, बहुत वड्डी गल नूं हैगा थोड़े शब्दों दे विच कहा गया हुंदा है। तो इस तों इलावा यह मनुख की जिहड़ी गलबात है, बोलचाल की भाषा है, उसनों सिक्केबंद बनाउण दा एक बहुत वड्डिया उपराला करदे हैगे। विद्यार्थियों लई इसका एक बहुत वड्डा महत्व है। पहली गल, इस दे नाल बच्चियां नूं जिहड़ा है साडे सभ्याचार बारे पता चलता है। दूसरे नंबर ते वो अपनी भाषा दे विच अखौतां दी वरतों करके अपनी भाषा नूं, बोलचाल नूं वधिया प्रभावशाली बना सकदे हैगे ने। तां इस तों इलावा वो अपने जीवन विचलियां जिहड़ियां हैगियां ने परिस्थितियां दे अनुसार इन्हां दी वरतों कर सकदे हैगे ने। तां सिलेबस विच दर्ज अखौतां विचों पहली अखौत है उठ सके तां उठ, नहीं रेत दी मुठ। यह जिहड़ी है अखौत का भाव यह है कि मनुख जेकर उद्यम करता है तो वह उद्यम कर लैंदा है, नहीं तो फिर जेकर उसका मन आलसी हो जाए तो फिर वह आलस ही कर लग जाता है। बिल्कुल उस तरह जिवें असीं कहने कि रेते की मुठ, हुण रेता जिहड़ा अजिही जिहड़ी है चीज़ हैगी आ कि वह साढ़े असीं उहनूं पकड़िए तां वह साढ़े हत्थां विचों किर जाती है, रहिंदी नहीं। इस तरह ही समा वह भी लंघ जाता हैगा। तो इस तरह जिहड़ा हैगा असीं इहदा वाक वरत सकते हैगे आ कि मनजोत पढ़ लिख के जिहड़ा है घर रहिंदा सी, उसके पिता जी खेतों में काम करते रहिंदे सन, तो उसके माता जी उसनूं कहण लगे पुत्रा तू अधी दोपहर तक सुत्ता ना रहा कर, जिन्नी देर नौकरी नहीं मिलती अपने पिता जी की खेतों के सहायता करिया कर। अपना मन तो बिल्कुल अजिहा ही हुंदा है कि उठ सके तो उठ, नहीं रेत दी मुठ, भाव जेकर तू अपने मन नूं करड़ा करके मेहनत करेगा तो इस दे नाल तैनूं भी फायदा होगा। तो दूसरी बुझारत है अशरफियां दी लुट अते कोयलां ते कोलियां ते मोरां। हुण अशरफियां एक कीमती जिहड़ा है धात है, जिस तरह सोना है, ते कोले भावें कीमती है पर उसका जी कीमत है अशरफियां के मुकाबले तो बहुत घट हैगी है।
ਤਾਂ ਇਹ ਅਖੌਤ ਉਸ ਸਮੇਂ ਵਰਤੀ ਜਾਂਦੀ ਹੈ ਜਦੋਂ ਕੋਈ ਮਨੁੱਖ ਕੀਮਤੀ ਚੀਜ਼ਾਂ ਦੀ ਸੰਭਾਲ ਨਾ ਕਰੇ ਜ ਅਤੇ ਉਸਦੇ ਉਲਟ ਜਿਹੜੀਆਂ ਘੱਟ ਮਹੱਤਵਪੂਰਨ ਚੀਜ਼ਾਂ ਨੇ ਉਹਦੀ ਸੰਭਾਲ ਕਰੇ। ਜਿਵੇਂ ਫਰਜ਼ ਕਰ ਲਓ ਗਹਿਣਿਆਂ ਦੀ ਗੱਲ ਹੈ ਕਿ ਦਲਜੀਤ ਆਪਣੇ ਚਾਂਦੀ ਦੇ ਕੜੇ ਨੂੰ ਤਾਂ ਜਿੱਥੇ ਦੇਖਦਾ ਹੈ ਸੁੱਟ ਦਿੰਦਾ ਹੈ ਅਤੇ ਆਪਣੇ ਦੂਸਰੇ ਆਮ ਕੜੇ ਨੂੰ ਜਿਹੜਾ ਹੈ ਸੰਭਾਲ ਸੰਭਾਲ ਕੇ ਰੱਖਦਾ ਹੈ। ਉਸਦੀ ਤਾਂ ਉਹ ਗੱਲ ਹੈ ਅਸ਼ਰਫਿਆਂ ਦੀ ਲੁੱਟ ਅਤੇ ਕੋਇਲਾਂ 'ਤੇ ਮੋਹਰਾਂ। ਤੀਸਰੀ ਜਿਹੜੀ ਹੈ ਅਖੌਤ ਉਹ ਹੈ ਆਪੇ ਫਾਥੜੀਏ ਤੈਨੂੰ ਕੌਣ ਛੁੜਾਵੇ। ਇਹਦਾ ਮਤਲਬ ਕੀ ਹੈ ਕਿ ਜਦੋਂ ਕੋਈ ਵਿਅਕਤੀ ਆਪਣੇ ਆਪ ਆਪਣੇ ਲਈ ਮੁਸੀਬਤ ਪੈਦਾ ਕਰ ਲਵੇ, ਆਪਣੇ ਆਪ ਹੀ ਮੁਸੀਬਤ ਖੜ੍ਹੀ ਕਰ ਲਵੇ, ਤਾਂ ਫਿਰ ਉਸਦੀ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ। ਤਾਂ ਇਹ ਆਮ ਤੌਰ 'ਤੇ ਜਿਵੇਂ ਅਸੀਂ ਦੇਖਦੇ ਹੈਗੇ ਹਾਂ ਵੀ ਕਈ ਵਾਰ ਅੱਜ ਕੱਲ੍ਹ ਲਵ ਮੈਰਿਜਸ ਹੁੰਦੀਆਂ ਨੇ, ਜਿਵੇਂ ਕਿਸੇ ਬਾਰੇ ਕਿਹਾ ਹੈ ਵੀ ਰੀਤਾ ਨੇ ਜਿਹੜਾ ਹੈ ਮਾਪਿਆਂ ਦੀ ਮਰਜ਼ੀ ਤੋਂ ਇਲਾਵਾ ਜਿਹੜਾ ਹੈ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ। ਬਾਅਦ ਵਿੱਚ ਉਸ ਨੂੰ ਪਤਾ ਲੱਗਿਆ ਕਿ ਉਸਦਾ ਜਿਹੜਾ ਹੈ ਜਿਸ ਲੜਕੇ ਨਾਲ ਉਸਨੇ ਵਿਆਹ ਕਰਵਾਇਆ ਸੀ ਉਹ ਸ਼ਰਾਬੀ ਹੈ, ਨਛੇੜੀ ਹੈ, ਕੋਈ ਕੰਮ ਨਹੀਂ ਕਰਦਾ। ਉਹ ਬਹੁਤ ਦੁਖੀ ਹੋਈ ਅਤੇ ਉਹ ਆਪਣੀ ਮਾਂ ਕੋਲ ਜਾ ਕੇ ਰੋਣ ਲੱਗ ਪਈ। ਤਾਂ ਉਸਦੀ ਮਾਂ ਨੇ ਕਿਹਾ ਧੀਏ ਆਪੇ ਫਾਥੜੀਏ ਤੈਨੂੰ ਕੌਣ ਛੁੜਾਵੇ, ਤੈਨੂੰ ਕਿਸਨੇ ਕਿਹਾ ਸੀ ਕਿ ਆਪਣੀ ਮਰਜ਼ੀ ਨਾਲ ਵਿਆਹ ਕਰਾ, ਜੇ ਤੂੰ ਸਾਡੀ ਮਰਜ਼ੀ ਨਾਲ ਵਿਆਹ ਕਰਾਇਆ ਹੁੰਦਾ ਤਾਂ ਅਸੀਂ ਤੇਰੀ ਕੋਈ ਹੈਲਪ ਕਰ ਸਕਦੇ ਸੀ। ਅਗਲੀ ਅਖੌਤ ਹੈ ਅੱਗੇ ਸੱਪ ਅਤੇ ਪਿੱਛੇ ਸ਼ੀਂਹ। ਸੱਪ ਖਤਰਨਾਕ ਜਾਨਵਰ ਹੈ ਅਤੇ ਸ਼ੀਂਹ ਸ਼ੇਰ ਨੂੰ ਕਿਹਾ ਜਾਂਦਾ। ਤਾਂ ਉਹ ਅਜਿਹੀ ਅਵਸਥਾ ਭਾਵ ਇਹ ਅਖੌਤ ਉੱਥੇ ਵਰਤੀ ਜਾਂਦੀ ਹੈ ਜਦੋਂ ਕੋਈ ਵਿਅਕਤੀ ਜਿਹੜਾ ਹੈ ਦੋਨੇ ਪਾਸਿਆਂ ਤੋਂ ਮੁਸੀਬਤ ਵਿੱਚ ਘਿਰ ਜਾਵੇ, ਵੀ ਉੱਧਰ ਜਾਂਦਾ ਤਾਂ ਵੀ ਮੁਸੀਬਤ ਹੈ ਤਾਂ ਉੱਧਰ ਜਾਂਦਾ ਤਾਂ ਵੀ ਮੁਸੀਬਤ ਹੈ, ਭਾਵ ਅੱਗੇ ਸੱਪ ਹੋਵੇ ਤਾਂ ਪਿੱਛੇ ਸ਼ੇਰ ਹੋਵੇ। ਤਾਂ ਇਸ ਜਿਹੜਾ ਹੈ ਅੱਜ ਕੱਲ੍ਹ ਅਸੀਂ ਦੇਖਦੇ ਹੈਗੇ ਹਾਂ ਕਿ ਜਿਹੜਾ ਹੈਗਾ ਸਾਡੀ ਨਵੀਂ ਜਨਰੇਸ਼ਨ ਹੈ ਉਹ ਵਿਦੇਸ਼ਾਂ ਨੂੰ ਜਾ ਰਹੀ ਹੈ। ਮਨਜੀਤ ਜਿਹੜਾ ਹੈ ਏਜੰਟਾਂ ਦੁਆਰਾ ਜਦੋਂ ਵਿਦੇਸ਼ ਗਿਆ ਤਾਂ ਉਸਨੂੰ ਪਤਾ ਲੱਗਿਆ ਕਿ ਉਸਦੇ ਏਜੰਟਾਂ ਨੇ ਉਸ ਨਾਲ ਧੋਖਾ ਕੀਤਾ ਹੈ ਅਤੇ ਉਸਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਵਿਦੇਸ਼ ਭੇਜਿਆ। ਹੁਣ ਵਿਦੇਸ਼ ਵਿੱਚ ਰਹਿ ਕੇ ਨਾ ਤਾਂ ਉਹ ਆਜ਼ਾਦੀ ਨਾਲ ਕੰਮ ਕਰ ਸਕਦਾ ਸੀ ਅਤੇ ਨਾ ਹੀ ਪਿੱਛੇ ਮੁੜ ਸਕਦਾ ਸੀ ਕਿਉਂਕਿ ਪਿੱਛੇ ਉਸਨੇ ਸਾਰੀ ਜ਼ਮੀਨ ਵੇਚ ਦਿੱਤੀ ਸੀ। ਤਾਂ ਉਸਦੀ ਤਾਂ ਉਹ ਹਾਲਤ ਹੋਈ ਅਖੇ ਅੱਗੇ ਸੱਪ ਅਤੇ ਪਿੱਛੇ ਸ਼ੀਂਹ। ਅਗਲੀ ਅਖੌਤ ਹੈ ਸਾਡੀ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜਿਉਂ। ਇਹ ਅਖੌਤ ਉਦੋਂ ਵਰਤੀ ਜਾਂਦੀ ਹੈ ਜਦੋਂ ਕੋਈ ਵਿਅਕਤੀ ਸਿਰਫ ਆਪਣੇ ਪਰਿਵਾਰ ਦੀ ਜਿਹੜੀ ਹੈ ਸਿਫਤ ਸਲਾਹ ਕਰੀ ਜਾਂਦਾ ਹੈ, ਹੋਰ ਕਿਸੇ ਦੀ ਗੱਲ ਨਹੀਂ ਸੁਣਦਾ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਅਸੀਂ ਕਹਿ ਸਕਦੇ ਹੈਗੇ ਹਾਂ ਵੀ ਪ੍ਰੇਮ ਸਾਰਾ ਦਿਨ ਆਪਣੇ ਬੱਚਿਆਂ ਦੀ, ਆਪਣੇ ਕਾਰੋਬਾਰ ਦੀ, ਆਪਣੀ ਜਿਹੜੀ ਹੈ ਚੜ੍ਹਤ ਦੀ ਗੱਲ ਕਰੀ ਜਾਂਦਾ ਹੈ। ਉਸ ਬਾਰੇ ਤਾਂ ਲੋਕ ਆਮ ਹੀ ਕਹਿੰਦੇ ਹੈਗੇ ਨੇ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀ। ਅਗਲੀ ਅਖੌਤ ਹੈ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਹੈ। ਇਹ ਅਖੌਤ ਉਦੋਂ ਵਰਤੀ ਜਾਂਦੀ ਹੈ ਜਦੋਂ ਜਿਹੜਾ ਹੈ ਇਹ ਸਮਝਾਉਣਾ ਹੋਵੇ ਕਿ ਮਨੁੱਖ ਨੂੰ ਆਪਣੀ ਸਹਾਇਤਾ ਆਪ ਹੀ ਕਰਨੀ ਚਾਹੀਦੀ ਹੈ। ਜੇਕਰ ਮਨੁੱਖ ਆਪਣੀ ਸਹਾਇਤਾ ਆਪ ਕਰਦਾ ਹੈ ਤਾਂ ਫਿਰ ਉਸ ਵਰਗੀ ਰੀਸ ਨਹੀਂ ਹੈ। ਜਸਪ੍ਰੀਤ ਨੇ ਜਿਹੜਾ ਹੈ ਭੂਗੋਲ ਦਾ ਜਿਹੜਾ ਪ੍ਰੈਕਟੀਕਲ ਤਿਆਰ ਕਰਨਾ ਸੀ ਉਸਨੂੰ ਜਿਹੜਾ ਹੈ ਉਸਦੀ ਸਹੇਲੀ ਮਨਦੀਪ ਕਹਿਣ ਲੱਗੀ ਕਿ ਮੈਂ ਤੇਰਾ ਜਿਹੜਾ ਹੈ ਪ੍ਰੈਕਟੀਕਲ ਦੀ ਕਾਪੀ ਤਿਆਰ ਕਰ ਦੇਵਾਂਗੀ। ਪੇਪਰ ਤੋਂ ਇੱਕ ਦਿਨ ਪਹਿਲਾਂ ਉਸਨੇ ਜਦੋਂ ਜਿਹੜਾ ਹੈ ਮਨਦੀਪ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਅਜੇ ਤਾਂ ਉਸਨੇ ਕਾਪੀ ਤਿਆਰ ਨਹੀਂ ਕੀਤੀ। ਤਾਂ ਹੁਣ ਜਸਪ੍ਰੀਤ ਬਹੁਤ ਘਬਰਾਈ। ਇਹ ਦੇਖ ਕੇ ਉਸਦੇ ਦਾਦੀ ਜੀ ਕਹਿਣ ਲੱਗੇ ਬੇਟਿਆ ਤੂੰ ਫਿਕਰ ਨਾ ਕਰ, ਅਜੇ ਵੀ ਕੋਸ਼ਿਸ਼ ਕਰ ਅਤੇ ਤੂੰ ਆਪਣੇ ਆਪ ਹੀ ਆਪਣਾ ਕੰਮ ਕਰ ਲੈ, ਅਜੇ ਵੀ ਸਮਾਂ ਹੈ, ਤੂੰ ਆਪਣੀ ਕਾਪੀ ਤਿਆਰ ਕਰ ਲੈ ਕਿਉਂਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਤਾਂ ਅਗਲੀ ਅਖੌਤ ਹੈ ਸਾਡੀ ਆਰੀ ਨੂੰ ਇੱਕ ਪਾਸੇ ਦਿੰਦੇ ਜਹਾਨ ਨੂੰ ਦੋਵੇਂ ਪਾਸੇ ਦਿੰਦੇ। ਇਹ ਅਖੌਤ ਉਸ ਸਮੇਂ ਵਰਤੀ ਜਾਂਦੀ ਹੈ ਜਦੋਂ ਇਹ ਸਮਝਾਉਣਾ ਹੋਵੇ ਕਿਸੇ ਅਵਸਥਾ ਦੇ ਵਿੱਚ ਇਹ ਦੱਸਣਾ ਹੋਵੇ ਕਿ ਦੁਨੀਆ ਹੈ ਉਸਨੂੰ ਜਿੱਤਣਾ ਬਹੁਤ ਔਖਾ ਹੈ।
उसने तुहानूं तुहाडे विच तुसी कोई भी काम करो चाहे तुसी चंगा काम कर रहे हो तां भी तुहानूं निंदण वाले मिल जाणगे जेकर तुसी बुरा काम कर रहे हो फिर तां चलो निंदणा ही निंदणा है। तां जिहड़ा है जीती अपनी माता जी नूं कहण लग्या माता जी आपां अपनी भैण दा विआह पैलेस विच करांगे नहीं तां लोक आपां नूं अपणियां गल्लां करनगे अते चंगा नहीं समझणगे। उस दे माता जी कहण लगे पुत्रा असीं इउं नहीं कर सकते आपां तां अपनी चादर वेख के पैर पसारना है आपां घरे ही टेंट ला के विआह करांगे क्योंकि लोकां ने तां पिछों सानूं यही कहना है कि करजा चढ़ा के जिहड़ा है विआह करन दी की लोड़ सी। कहण दा भाव जहान आरी नूं इक पासे दिंदे जहान नूं दोवें पासे दिंदे। अगली अखौत है एक चुप ते सौ सुख। ਇਹ ਅਖੌਤ ਉਦੋਂ ਵਰਤੀ ਜਾਂਦੀ ਹੈ ਜਦੋਂ ਕੋਈ ਅਜਿਹੀ ਅਵਸਥਾ ਹੋਵੇ ਸਥਿਤੀ ਹੋਵੇ ਕਿ ਜਿਹੜਾ ਹੈ ਲੜਾਈ ਜੇਕਰ ਕੋਈ ਇੱਕ ਵਿਅਕਤੀ ਜਿਹੜਾ ਹੈ ਚੁੱਪ ਹੋ ਜਾਵੇ ਤਾਂ ਲੜਾਈ ਖਤਮ ਹੋ ਜਾਂਦੀ ਹੈ। ਦੀਪੀ ਦੀ ਸਹੇਲੀ ਉਸਦੇ ਘਰ ਆਈ ਅਤੇ ਉਸ ਨਾਲ ਲੜਨ ਝਗੜਨ ਲੱਗੀ ਅਤੇ ਉਸਨੂੰ ਬੁਰਾ ਭਲਾ ਕਹਿਣ ਲੱਗੀ ਪਰ ਜੀਤੀ ਅੱਗੋਂ ਚੁੱਪ ਰਹੀ। ਉਸਦੇ ਜਾਣ ਤੋਂ ਪਿੱਛੋਂ ਉਸਦੇ ਦਾਦੀ ਜੀ ਕਹਿਣ ਲੱਗੇ ਪੁੱਤਰਾ ਤੂੰ ਬੜਾ ਚੰਗਾ ਕੀਤਾ ਜਿਹੜੀ ਤੂੰ ਉਸਦੇ ਅੱਗੇ ਨਹੀਂ ਬੋਲੀ ਕਿਉਂਕਿ ਇਸ ਨਾਲ ਲੜਾਈ ਅੱਗੇ ਹੀ ਅੱਗੇ ਵੱਧਦੀ ਹੈ। ਸਿਆਣਿਆ ਨੇ ਸੱਚ ਹੀ ਕਿਹਾ ਹੈ ਇੱਕ ਚੁੱਪ ਤੇ ਸੌ ਸੁੱਖ। ਅਗਲੀ ਅਖੌਤ ਹੈ ਸਾਡੀ ਸੇਰ ਦੁੱਧ ਤੇ ਵੀਹ ਸਿਰ ਪਾਣੀ ਘੁੰਮਰ ਘੁੰਮਰ ਫਿਰੇ ਮਧਾਣੇ। ਇਹ ਅਖੌਤ ਉਸ ਸਮੇਂ ਵਰਤੀ ਜਾਂਦੀ ਹੈ ਜਦੋਂ ਅਜਿਹੀ ਸਥਿਤੀ ਹੋਵੇ ਕਿ ਕੋਈ ਵਿਅਕਤੀ ਆਪਣੇ ਕਾਰੋਬਾਰ ਬਾਰੇ ਆਪਣੀ ਤਰੱਕੀ ਬਾਰੇ ਫਾਲਤੂ ਦੀਆਂ ਫੜਾਂ ਮਾਰਦਾ ਹੋਵੇ ਉਸ ਸਮੇਂ ਇਹ ਜਿਹੜਾ ਹੈ ਅਖੌਤ ਵਰਤੀ ਜਾਂਦੀ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਕੀ ਕਿਹਾ ਗਿਆ ਵੀ ਇੱਕ ਸਿਰ ਦੁੱਧ ਅਤੇ ਵੀਹ ਸਿਰ ਪਾਣੀ ਅਤੇ ਫਿਰ ਉਹਦੇ ਵਿੱਚ ਜਿਹੜਾ ਹੈ ਕਹਿਣ ਦਾ ਭਾਵ ਕੀ ਹੈ ਦੁੱਧ ਤਾਂ ਇੱਕ ਸਿਰ ਆ ਅਤੇ ਪਾਣੀ ਕਿੰਨਾ ਹੈ ਵੀਹ ਸਿਰ ਭਾਵ ਜਿਹੜਾ ਹੈ ਫਜ਼ੂਲ ਦੀਆਂ ਜਿਹੜੀਆਂ ਹੈਗੀਆਂ ਨੇ ਗੱਲਾਂ ਕਰਦਾ ਹੋਵੇ। ਤਾਂ ਜਿਹੜਾ ਹੈ ਸੁਨੀਤਾ ਦੀ ਜਿਹੜੀ ਗੁਆਂਢਣ ਹੈ ਉਸਨੂੰ ਕਹਿੰਦੀ ਹੈ ਕਿ ਉਸਦੇ ਪੁੱਤਰ ਤਾਂ ਅਮੈਰੀਕਾ ਦੇ ਵਿੱਚ ਬਹੁਤ ਵਧੀਆ ਸੈਟਲ ਹਨ ਉਹਨਾਂ ਦਾ ਬਹੁਤ ਵਧੀਆ ਕਾਰੋਬਾਰ ਹੈ ਉਹਨਾਂ ਦੀਆਂ ਉਹ ਬਹੁਤ ਹੀ ਜਿਹੜਾ ਕਹਿਣ ਦਾ ਭਾਵ ਬਹੁਤ ਗੱਲਾਂ ਕਰਦੀ ਹੈ। ਉਸਦੇ ਜਾਣ ਪਿੱਛੋਂ ਜਿਹੜਾ ਹੈ ਸੁਨੀਤਾ ਆਪਣੇ ਘਰ ਗੱਲਾਂ ਕਰਦੀ ਹੈ ਕਹਿੰਦੀ ਹੈ ਕਿ ਇਸ ਦੀ ਤਾਂ ਉਹ ਗੱਲ ਹੈ ਕਿ ਸੇਰ ਦੁੱਧ ਅਤੇ ਵੀਹ ਸਿਰ ਪਾਣੀ ਘੁੰਮਰ ਘੁੰਮਰ ਫਿਰੇ ਮਧਾਣੀ ਜਿਵੇਂ ਸਾਨੂੰ ਨਹੀਂ ਪਤਾ ਕਿ ਜਿਹੜਾ ਬਾਹਰਲੇ ਦੇਸ਼ ਵਿੱਚ ਉਸਦੇ ਜਿਹੜੇ ਹੈਗੇ ਨੇ ਬੱਚੇ ਵੀ ਸਖਤ ਮਿਹਨਤ ਕਰਕੇ ਹੀ ਕਮਾਈ ਕਰਦੇ ਹੈਗੇ ਨੇ। ਤਾਂ ਇਸ ਤੋਂ ਅਗਲੀ ਬੁਝਾਰਤ ਹੈ ਸੋਰੀ ਅਖੌਤ ਹੈ ਸਾਰਾ ਜਾਂਦਾ ਵੇਖੀਏ ਅੱਧਾ ਦਈਏ ਵੰਡ। ਤਾਂ ਇਹ ਅਖੌਤ ਉਸ ਅਵਸਥਾ ਵਿੱਚ ਵਰਤੀ ਜਾਂਦੀ ਹੈ ਜਦੋਂ ਕਿਸੇ ਵਿਅਕਤੀ ਦਾ ਕਿਸੇ ਕਾਰਨ ਕਰਕੇ ਬਹੁਤਾ ਜਿਹੜਾ ਹੈ ਧਨ ਉਸਦੇ ਹੱਥੋਂ ਜਾਂਦਾ ਹੋਵੇ ਤਾਂ ਉਹ ਕੁਝ ਧਨ ਦਾ ਕੁਝ ਹਿੱਸਾ ਦਾਨ ਵਿੱਚ ਦੇ ਕੇ ਉਸਨੂੰ ਬਚਾ ਲਵੇ। ਕਰਨੈਲ ਦੀ ਜਿਹੜੀ ਹੈ ਜ਼ਮੀਨ ਹੈ ਉਹ ਸੀਲਿੰਗ ਵਿੱਚ ਆਉਂਦੀ ਸੀ ਅਤੇ ਉਸਨੇ ਜਿਹੜਾ ਹੈ ਆਪਣਾ ਬਚਾਅ ਕਰਨ ਲਈ ਕੁਝ ਜਿਹੜੀ ਹੈ ਜ਼ਮੀਨ ਦਾ ਹਿੱਸਾ ਸਕੂਲ ਨੂੰ ਦਾਨ ਕਰ ਦਿੱਤਾ। ਇਸ ਨਾਲ ਉਸਨੂੰ ਵਾਹ ਵਾਹ ਵੀ ਮਿਲੀ ਅਤੇ ਉਸਨੂੰ ਜਿਹੜਾ ਹੈ ਸੀਲਿੰਗ ਵੱਲੋਂ ਵੀ ਜਿਹੜਾ ਹੈ ਉਹਦਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਤਾਂ ਇਸ ਲਈ ਕਿਹਾ ਜਾਂਦਾ ਹੈ ਸਾਰਾ ਜਾਂਦਾ ਵੇਖੀਏ ਅੱਧਾ ਦਈਏ ਵੰਡ। ਇਹ ਤਾਂ ਸੀ ਕੁਝ ਅਖੌਤਾਂ ਜਿਹਦੇ ਬਾਰੇ ਆਪਾਂ ਗੱਲ ਕੀਤੀ ਹੈ। ਜੇਕਰ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਸਬਸਕ੍ਰਾਈਬ ਕਰਨਾ। ਫਿਰ ਮਿਲਾਂਗੇ ਕਿਸੇ ਹੋਰ ਵਧੀਆ ਵੀਡੀਓ ਨਾਲ। ਤਦ ਤੱਕ ਲਈ ਧੰਨਵਾਦ।